ਪਹਿਲਾਂ ਤਾਂ ਮੈਂ ਹਰਿਮੰਦਰ ਸਾਹਿਬ ਦੀ ਹਜ਼ੂਰੀ 'ਚ ਖੜ੍ਹਾ, ਮੈਂ ਸੱਚੇ ਪਾਤਸ਼ਾਹ ਦੇ ਇਸ ਦਰਬਾਰ 'ਚ ਹਾਜ਼ਰ ਹੋਇਆ ਆਸ਼ੀਰਵਾਦ ਲੈਣ ਵਾਸਤੇ, ਅਰਦਾਸ ਕਰਨ ਵਾਸਤੇ ਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਪੰਜਾਬ ਦੇ ਲੋਕ ਖੁਸ਼ਹਾਲ ਰਹਿਣ, ਅਮਨ ਚੈਨ ਇੱਥੇ ਹਮੇਸ਼ਾ ਰਹੇ ਇਸ ਸੂਬੇ ਦੇ ਵਿੱਚ, ਇਸ ਮੁਲਕ ਦੇ ਵਿੱਚ। ਹੁਣ ਪੁੱਛੋ ਕੀ ਕਹਿੰਦੇ। ਦੇਖੋ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ, ਮੈਂ ਇਹ ਗੱਲ ਉੱਥੇ ਪ੍ਰੈਸ ਕਾਨਫਰੰਸ 'ਚ ਵੀ ਕੀਤੀ ਸੀ, ਮੇਰੇ ਨਾਲ ਸਾਡੇ ਜਨਰਲ ਸੈਕਟਰੀ ਸਾਹਿਬ ਨੇ ਸੁਭਾਸ਼ ਸ਼ਰਮਾ ਜੀ, ਉੱਥੇ ਵੀ ਮੈਂ ਦਿੱਲੀ ਵੀ ਇਹ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਅਮਨ ਚੈਨ ਅਤੇ ਆਪਸ ਭਾਈਚਾਰੇ ਨੂੰ ਇਸ ਵੇਲੇ ਖਤਰਾ ਹੈ ਔਰ ਮੌਜੂਦਾ ਸਰਕਾਰ ਇਸ ਦੇ ਵਿੱਚ ਫੇਲ ਹੋ ਗਈ ਹੈ। ਉਹ ਇਸ ਚੀਜ਼ ਨੂੰ ਕੋਈ ਫੋਕਸ ਨਹੀਂ ਕਰ ਰਹੇਗੀ, ਇਸ ਚੀਜ਼ ਦੀ ਉਹਨਾਂ ਦੀ ਪ੍ਰਾਇਓਰਿਟੀ ਨਹੀਂ ਹੈ, ਇਸ ਵੱਲ ਉਹਨਾਂ ਦਾ ਧਿਆਨ ਨਹੀਂ ਹੈ, ਉਹ ਹੋਰ ਗੱਲਾਂ ਦੇ ਮਗਰ ਪਏ ਹੋਏ ਨੇ। ਉਹ ਇਸ ਵੇਲੇ ਵੋਟ ਬਟੋਰਨ ਦੇ ਚੱਕਰ 'ਚ ਨੇ, ਜਿਹੜੀ ਕਿ ਮੈਂ ਸੋਚ ਰਿਹਾ ਕਿ ਬੜੀ ਗਲਤ ਗੱਲ ਹੈ। ਉਹਨਾਂ ਨੂੰ ਸੋਚਣਾ ਪਏਗਾ ਕਿ ਪੰਜਾਬ ਦਾ ਅਮਨ ਚੈਨ ਕਿਸੇ ਵੀ ਕੀਮਤ 'ਤੇ ਅਸੀਂ ਭੰਗ ਨਹੀਂ ਹੋਣ ਦਿਆਂਗੇ। ਔਰ ਮੇਰਾ ਯਕੀਨ ਹੈ ਕਿ ਮੈਂ ਜਿਹੜਾ 40 ਸਾਲ ਬਾਅਦ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਇਆ ਔਰ ਅੱਜ ਮੈਂ ਭਾਜਪਾ ਦਾ ਦਾਮਨ ਪਕੜਿਆ ਔਰ ਭਾਜਪਾ ਦੇ ਲੋਕਾਂ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ, ਖਾਸ ਤੌਰ 'ਤੇ ਸਾਡੇ ਸੀਨੀਅਰ ਲੀਡਰਸ਼ਿਪ ਨੇ, ਪ੍ਰਧਾਨ ਮੰਤਰੀ ਜੀ ਨੇ, ਹੋਮ ਮਿਨਿਸਟਰ ਸਾਹਿਬ ਨੇ, ਇੱਥੋਂ ਦੇ ਪ੍ਰਧਾਨ ਜੀ ਸਾਡੇ ਅਸ਼ਵਨੀ ਜੀ, ਸੁਭਾਸ਼ ਜੀ, ਨੱਡਾ ਸਾਹਿਬ, ਸਾਰੇ ਜੋ ਵੀ ਸਾਡੇ ਲੀਡਰ ਸਾਹਿਬਾਨ ਨੇ, ਸ਼ੇਖਾਵਤ ਸਾਹਿਬ, ਇਹ ਸਾਰਿਆਂ ਨੇ ਇਸ ਚੀਜ਼ ਦਾ ਇਹ ਮਹਿਸੂਸ ਕਰ ਲਿਆ ਕਿ ਪੰਜਾਬ ਦੇ ਵਿੱਚ ਇਸ ਚੀਜ਼ ਦਾ ਖਤਰਾ ਹੈ ਔਰ ਇਹ ਖਤਰੇ ਨੂੰ ਭੰਗ ਨਹੀਂ ਹੋਣ ਦੇਣਗੇ। ਬੀਜੇਪੀ ਇੱਕ ਐਸੀ ਪਾਰਟੀ ਹੈ ਕਿ ਜਿਹੜੀ ਪੰਜਾਬ ਨੂੰ ਖੁਸ਼ਹਾਲ ਬਣਾ ਸਕਦੀ ਹੈ, ਜਿਹੜੇ ਪੰਜਾਬ ਦੀ ਕਿਸਾਨੀ ਅਤੇ ਜਵਾਨੀ ਨੂੰ ਬਚਾ ਸਕਦੀ ਹੈ ਔਰ ਜਿਹੜਾ ਪੰਜਾਬ ਇਸ ਵੇਲੇ ਕਰਜ਼ੇ ਥੱਲੇ ਦੱਬਿਆ ਹੋਇਆ ਉਸ ਨੂੰ ਉੱਪਰ ਚੱਕ ਕੇ ਲਿਆ ਸਕਦੀ ਹੈ। ਨਾ ਕਿਸੇ ਕੋਲ ਆਮ ਆਦਮੀ ਪਾਰਟੀ ਕੋਲ ਕੁਛ ਦੇਣ ਨੂੰ ਹੈ, ਨਾ ਅਕਾਲੀ ਦਲ ਕੋਲ ਕੁਛ ਹੈ ਔਰ ਕਾਂਗਰਸ ਦਾ ਤਾਂ ਤੁਸੀਂ ਹਾਲ ਮੇਰੇ ਨਾਲ ਜ਼ਿਆਦਾ ਜਾਣਦੇ ਹੋ, ਰੋਜ਼ ਇਹਨਾਂ ਦਾ ਜੋ ਝਗੜੇ, ਜੋ ਆਪਸਦਾਰੀ, ਹਰ ਬੰਦਾ ਜਿਹੜਾ ਹੈ ਉਹ ਮੁੱਖ ਮੰਤਰੀ ਦਾ ਕੁਰਸੀ 'ਤੇ ਬੈਠਣ। ਦੇਖੋ ਕਿਸਾਨ ਬੜੇ ਸਤਿਕਾਰਯੋਗ ਨੇ, ਆਪਦੀ ਪਾਰਟੀ ਬਣਾਉਣਾ ਇੱਕ ਹਰ ਇੱਕ ਦੀ ਡੈਮੋਕ੍ਰੇਟਿਕ ਉਹਦੀ ਮਨਸ਼ਾ ਹੈ ਔਰ ਇਸ ਡੈਮੋਕ੍ਰੇਸੀ ਦੇ ਵਿੱਚ ਕੋਈ ਵੀ, ਮੈਂ ਤਾਂ ਇਹ ਕਹਾਂਗਾ ਕਿਸਾਨ ਭਰਾਵਾਂ ਨੂੰ ਵੀ ਸੋਚ ਸਮਝ ਕੇ ਹੱਥ ਮਿਲਾਉਣ, ਕਿਤੇ ਇਹ ਨਾ ਹੋਵੇ ਕਿ ਉਹ ਕਿਸਾਨੀ ਦਾ ਫਾਇਦਾ ਕਰਦੇ ਕਰਦੇ ਆਮ ਆਦਮੀ ਦਾ ਜੋ ਕਿ ਇੱਕ ਮਦਾਰੀ ਦੀ ਤਰ੍ਹਾਂ ਚੱਲ ਰਿਹਾ ਹੈਗਾ ਉਹ ਆਪਣੇ ਮਦਾਰੀਪਣ 'ਚ ਇਹਨਾਂ ਨੂੰ ਵੀ ਖਰਾਬ ਕਰੇ। ਔਰ ਭਾਜਪਾ ਨਾਲ ਗਠਬੰਧਨ ਕਰਦੇ ਹੋ, ਤੁਸੀਂ ਸਵਾਗਤ ਕਰਦੇ ਹੋ ਕਿਸਾਨਾਂ ਦਾ? ਬਿਲਕੁਲ, ਅਸੀਂ ਹਰ ਪੱਖੋਂ ਕਿਸਾਨਾਂ ਦਾ ਸਵਾਗਤ ਵੀ ਕਰਾਂਗੇ ਔਰ ਇਹ ਮੈਂ ਇਸ ਵੇਲੇ ਗੁਰੂ ਘਰ 'ਚ ਖੜ੍ਹਾ, ਮੈਂ ਇਹ ਕਹਿ ਸਕਦਾ ਕਿ ਜੋ ਭਾਜਪਾ ਕਿਸਾਨਾਂ ਵਾਸਤੇ ਜਾਂ ਇਸ ਸੂਬੇ ਵਾਸਤੇ ਕਰ ਸਕਦੀ ਹੈ ਕੋਈ ਹੋਰ ਪਾਰਟੀ ਨਹੀਂ ਕਰ ਸਕਦੀ। ਬਿਲਕੁਲ, ਅਸੀਂ ਉਹਨਾਂ ਨੂੰ, ਅਸੀਂ ਤਾਂ ਦੋਨੋਂ ਹੱਥ ਖੋਲ੍ਹ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ, ਹੱਥ ਜੋੜ ਕੇ ਵੀ ਸਵਾਗਤ ਕਰਦੇ ਹਾਂ ਕਿ ਇਸ ਵੇਲੇ ਪੰਜਾਬ ਨੂੰ ਬਚਾਈਏ ਔਰ ਇਹਦੇ 'ਤੇ ਸਿਆਸਤ ਨਾ ਹੋਵੇ। ਹਾਂਜੀ, ਦੇਖੋ ਇਹ ਇਸ ਵੇਲੇ ਜਿਹੜਾ ਹੈਗਾ ਕਾਨੂੰਨ ਦੇ ਹੱਥ 'ਚ ਹੈ, ਜੇ ਪਰਚਾ ਸਹੀ ਹੋਇਆ ਤਾਂ ਉਹ ਜ਼ਰੂਰ ਸਜ਼ਾ ਭੁਗਤੇਗਾ, ਉਹਨੂੰ ਭੁਗਤਣੀ ਪਏਗੀ। ਉਹਨੂੰ ਬਿਲਕੁਲ ਬਿਲਕੁਲ ਸ਼ਾਮਿਲ ਹੋਣਾ ਚਾਹੀਦਾ, ਉਹਨੂੰ ਸ਼ਾਮਿਲ ਹੋ ਕੇ ਦੱਸਣਾ ਚਾਹੀਦਾ ਕਿ ਮੈਂ ਬੇਗੁਨਾਹ ਜੋ ਕਹਿੰਦਾ ਤਾਂ। ਕਿਸਾਨ ਇਕੱਲੇ ਆਪਣੀ ਪਾਰਟੀ ਬਣਾ ਕੇ ਬਣਾਈ, ਉਹਨਾਂ ਨੇ ਇਕੱਲੇ ਖਲੋਂਦੇ ਆ ਤੇ ਬੀਜੇਪੀ ਵਾਸਤੇ ਕਿੰਨਾ ਖਤਰਾ? ਚੁਣੌਤੀ ਸਾਡੇ ਵਾਸਤੇ ਕੋਈ ਖਤਰਾ ਨਹੀਂ, ਅਸੀਂ ਸਿਰਫ ਪੰਜਾਬ ਦੀ ਡਿਵੈਲਪਮੈਂਟ, ਮੁਲਕ ਦੀ ਡਿਵੈਲਪਮੈਂਟ, ਮੁਲਕ ਦੀ ਖੁਸ਼ਹਾਲੀ ਵਾਸਤੇ ਕੰਮ ਕਰਨਾ, ਕਿਸਾਨਾਂ ਦੀ ਮਦਦ ਵਾਸਤੇ ਕੰਮ ਕਰਨਾ, ਸਾਡੇ ਵਾਸਤੇ ਕੋਈ ਖਤਰਾ ਨਹੀਂ ਹੈਗਾ ਗਾ। ਅਸੀਂ ਤਾਂ ਸਿਰਫ ਇਹ ਕਹਿ ਰਹੇ ਹਾਂ ਕਿ ਜਦ ਸਾਡਾ ਮਿਸ਼ਨ ਇੱਕ ਹੈ, ਹਰ ਉਹ ਪਾਰਟੀ ਦਾ ਜਿਹਦਾ ਕਿ ਸਾਡੇ ਦੇ ਨਾਲ, ਸਾਡਾ ਵੀ ਮਿਸ਼ਨ ਇਹ ਹੈ ਕਿ ਪੰਜਾਬ ਖੁਸ਼ਹਾਲ ਰਹੇ, ਪੰਜਾਬ ਦਾ ਅਮਨ ਚੈਨ ਖਰਾਬ ਨਾ ਹੋਵੇ। ਜਿਹੜੀਆਂ ਪਾਰਟੀਆਂ ਦਾ ਇਹ ਮਿਸ਼ਨ ਹੈਗਾ, ਅਸੀਂ ਸਾਰੇ ਇਕੱਠੇ ਹੋਣ ਨੂੰ ਤਿਆਰ ਹਾਂ। ਸੋਢੀ ਸਾਹਿਬ, 40 ਸਾਲ ਦਾ ਤੁਹਾਡਾ ਸੁਨੇਹਾ ਹੈ, ਪਰ ਜਦੋਂ ਵਿਧਾਨ ਸਭਾ ਚੋਣਾਂ ਨੇੜੇ ਆਉਂਦੀਆਂ ਨੇ ਜਾਂ ਕੋਈ ਵੀ ਚੋਣਾਂ ਨੇੜੇ ਆਉਂਦੀਆਂ ਨੇ ਤਾਂ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੇ, ਅਸੀਂ ਪੰਜਾਬ 'ਚ ਦੇਖਿਆ। ਦੇਖੋ ਇਹ ਕੁਛ ਲੋਕ ਵੋਟ ਬਟੋਰਨ ਵਾਸਤੇ ਇਹ ਕੰਮ ਕਰ ਰਹੇ ਨੇ, ਇਹ ਵੋਟ ਬਟੋਰਨ ਦਾ ਕੰਮ ਹੋ ਰਿਹਾ, ਇਹ ਤਾਕਤਾਂ ਇੰਟਰਨਲ ਇੱਥੇ ਹੀ ਨੇ, ਹੋਰ ਤਾਕਤਾਂ ਕਿੱਥੋਂ ਆਉਣੀਆਂ ਕੋਈ? ਪਰ ਇੰਟੈਲੀਜੈਂਸ ਵੀ ਫੇਲ ਸਾਬਤ ਹੋਈ ਹੈ। ਮੈਂ ਪੁੱਛ ਰਿਹਾ ਮੇਰੀ ਗੱਲ, ਕੇਂਦਰ ਦੀ ਇੰਟੈਲੀਜੈਂਸ ਬਿਲਕੁਲ, ਕੇਂਦਰ ਨੇ ਸਟੇਟ ਗਵਰਨਮੈਂਟ ਨੂੰ ਸੁਚੇਤ ਕੀਤਾ ਸੀਗਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਸਕਦੀਆਂ, ਤੁਸੀਂ ਇਹਦੇ 'ਤੇ ਹੁਸ਼ਿਆਰ ਰਹੋ।
लेकिन साड़ी स्टेट गवर्नमेंट ने उदे ते कोई हले तक पहचान ही नहीं हुई उस व्यक्ति दी। मैं थोड़ा वही दसी जा रहा कि इन्हों का पंजाब सरकार का ये फोकस ही नहीं हैगा। पंजाब सरकार ये वाल लोगों के अमन चैन वाल नहीं ध्यान हैगा। पंजाब सरकार का तो एक टीचा ही हो रहा है इलेक्शन लड़न वाल तैयार। कांग्रेस दी जेरियां काम कर दिया ने, खास करके सेंसिटिव प्लेस है मंडल साहब, इतने वो भी काम कर दिया पर वो भी विफल रही ने। पर नहीं नहीं सेंट्रल जिहड़ी एजेंसी ने वो सुचेत टाइम टू टाइम सुचेत कर दिया ने। लभना तो सेंट्रल स्टेट ने लभना स्टेट की जी मेरी गल जे इस वेले सेंट्रल सरकार की पुलिस या सेंट्रल सरकार की एजेंसियां इतने आके लभन लग जा फिर कहनगियां जी भी साढ़े जो सू कम नहीं कर देते। कैप्टन साहब के बयान से सहमत हो गए कि चन्नी साहब भंगड़े पाने छोड़ो तो पंजाब वाल ध्यान दें। कैप्टन साहब ने जो गल कही है वो पंजाब के इंटरस्ट ही कही होनी है। सो इस करके मैं कहना कि बाकी सारिया गल्ला छोड़ो इस वे पंजाब सूबे दे वास्ते मुल्क दे सूबे मुल्क वास्ते सानू सारे नू कठे होके गल करनी। मेरी एक मिनट गल सुनो, मैं कोई जमीन हड़पन दी मेरी पिता पुरखी जमीन है, कोई केस नहीं है मेरे से। मैं लोअर कोर्ट तो लैके सुप्रीम कोर्ट तक जितया होया और सारे केस जेडे मेरी पिता पुरखी जमीन है जिहड़ी के 500 साल तो साढ़े को। बहुत बहुत सारे लोग आएंगे, बहुत सारे शामिल बिल्कुल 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 बहुत चेहरे आने आपके आप देखोगे तो कैमरे सामने आ जाने। देखो घाटा पैन की गल नहीं, कांग्रेस तो लोगों का विश्वास खत्म हो रहा है क्योंकि कांग्रेस नू लोगों ने वोट पाई सी, लोगों का फेथ शैटर हो गया। लोग इस वेले कांग्रेस से यकीन नहीं करते, जो मर्जी लगातार अपनी सरकार से कारगुजारी से सवाल चक रहे, चन्नी सरकार की कारगुजारी इसे करके चक रहे होंगे ना भी उन्होंने भी यकीन नहीं हैगा तो लोगों को यकीन होएगा। तुम आप ही कह दिता जे प्रधान कांग्रेस नू मौजूदा सरकार से यकीन नहीं तो मैनू किवें हो जाएगा दसो। नवजोत सिंह सिद्धू का रोल कि देखो रोल वो तो इंटरनल आपस गल दस रोल तुहाडे सामने कि वो रोज़ कह दें मैनू इन्हों ते देखो मैं उन्हां दे नाल नहीं रहा गा। मैं तां देखदे हो बीइंग प्रेजिडेंट हां जी कारगुजारी नूं की करांगे असीं, ओह तां डिरेल होए बैठे हैं, असीं कोई गल कर नहीं रहे एक दूजे ते तोहमत लाउण ते और जिहनूं कहिंदे इल्जाम लगण ते गल हैगी। वी आर पासिंग दी बक।